जो भी कुछ हो रहा अपना बाद चुप गुंगे बनते दुकान से ताला ला रखे अपने जेड़ा कुछ अपन हो ही जाता अपने वधिया ही हो जाता ठीक है क्योंकि बोलना तो है नहीं अपने आपस में तो अगे पड़ लेंगे अभी लड़ लेंगे गुआढ़ी ना पर जिते सानू लड़ना चाहिए उत्ते अभी बोल देंगे ठीक है ना जेड़ा कुछ हो ही जाता वधिया ही हो जाता बस खुश है आप ठीक है ना मनरेगा का जेड़ा एक्ट है 2005 का यह एक्ट है ਇਹਦੇ ਵਿੱਚ ਸਰਕਾਰ ਸਾਨੂੰ ਗਰੰਟੀ ਦਿੰਦੀ ਹੈ ਵੀ ਅਸੀਂ 100 ਦਿਨ ਮਜ਼ਦੂਰਾਂ ਨੂੰ ਕੰਮ ਦੇਵਾਂਗੇ ਸਾਲ ਦੇ ਵਿੱਚ ਸਾਡਾ ਕੰਮ ਨਹੀਂ ਚੱਲਦਾ 20 ਦਿਨ ਵੀ ਚੱਲਦਾ ਕਿ 20 ਦਿਨ ਮਤਾ ਕੰਮ ਚੱਲਦਾ ਜਿੱਥੇ ਕੋਈ ਐਕਸਪੀਰੀਮੈਂਟ ਹੈਗਾ ਰੌਲਾ ਪਾਉਣ ਵਾਲਾ ਅੱਗੇ ਜਾ ਕੇ ਉਹਨੂੰ ਵੱਧੋ ਵੱਧ 50 ਦਿਨ ਦੇ ਦਿੰਦੇ ਆ ਥੋੜਾ ਜਿਹਾ ਹੋਰ ਜ਼ਿਆਦਾ ਰੌਲਾ ਝੁੱਗੇ ਪਾੜਨ ਵਾਲਾ ਉਹਨੂੰ 70 ਦਿਨ ਦੇ ਦਿੰਦੇ ਆ 100 ਤਾਂ ਉਹਦਾ ਵੀ ਨਹੀਂ ਪੂਰਾ ਕਰਵਾਉਂਦੇ ਅਸੀਂ ਚੁੱਪ ਹੈ ਵਧੀਆ ਜੀ ਜਿਹੜਾ ਕੁਛ ਹੋ ਗਿਆ ਠੀਕ ਹੈ मिट्टी का तेल बंद करता सरकार ने असी चुप है ठीक है बंद करता कहने जी असी सिलेंडर दया करांगे फिर कहने जी सिलेंडर 250 का होंदा सी 400 का होंदा सीगा कहने जी फिर थोनू कहने सबसिडी दया करांगे जी तुहाडे खाते च पैसे पाया करांगे वो भी बंद होगी असी तो बोली नहीं चुपेंगे कोई चक्कर नहीं वधिया जी है ना फिर की कहने कहने जी राशन कार्ड फैमिली आईडिया बना दी उसे साड़ी इनकम लिखती 1,80,000 रुपया 1,80,000 रुपया कोई मजदूर कमांदा अरे बैठे जेड़ा पर असी बोलदी नहीं है जिहदा तां बन गया राशन कार्ड उहदा खुश हैगा जिहदा कट गया वह अंदरों अंदर ही रोई जांदा दूसरे हसी जांदे ने उहनूं देख देख के पर मैं तुहानूं कहना वी बाला सिर तुसीं हसो ना इह बरीक झर ना लग्या होया हौली हौली तुहाडे वी कट्टे जाणगे ठीक है ना उन्हें ही लैंड की तुसी आ जाओगे ठीक है मिट्टी का तेल बंद हो गया चुप हो गया अपा कोई नहीं बोलिया राशन बंद हो गया रतन हो गया बंद हो गया ऐतकी राज्य सरकार ने सानू 5 किलो कणक दिती नहीं हैगी सेंटर सरकार ने दिती है बस पर असी तो बोलती नहीं सानू की लोड़ है बोलने असी गवांडी नाल तो लड़ लांगे पर जिथे सानू लड़ना चाहिए उत्थे असी चुप पाएंगे साडे नाल हो रही है डड्डू वाली जो आप गर्म पानी डिगांगे मेंढक नूं ओह साल मार के बाहर निकलिया ना उस डड्डू नूं जे आप ठंडे पानी दे विच डिग जांगे ओह तेरूगा विच ओहदे तेरूगा कि नहीं तेरूगा उस तो बाद उस कड़ाहे दे थले ला दे अग थोड़ी थोड़ी पखाई चले फिर डड्डू ओहदे विच खेडी जाऊगा हौली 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 गर्म झोका लाई जाओ और डड्डू की एनर्जी खत्म हो जू जमा जमा वह फिर कुद तो सकते ही नहीं हो बिची मच के सवाह हो जूगा उही काम अपने नाल हो रहा एको बार तो गर्म कड़ाहे च आपां नूं डिग्गिया नहीं हौली हौली कटाहे दे थले झोका लाई जांदे ने किते मिट्टी दा तेल बंद करता किते कुछ बंद करता किते कुछ बंद करता आई आपां इक दिन बंद जदों गर्म हो गया अपने तो फिर फिर तां बोलणा ही नहीं आपां ने अपने नाल डड्डू वाली हो रही आपां नूं आई हौली हौली करके अपने नाल मान लो झोका आपां नूं देई जांदे ने आपां चुप्पा बैठे बैठे आ बोलदे तां है नहीं आपां हुण ऐ दसो वी बोलना चाहिंदा जां नहीं बोलना चाहिंदा अल्लाह जे मैं भकाई मारी जावां मैं बोलना मेरे बोलन नाल कुछ होऊगा अल्लाह धर्मपाल बोलूगा कुछ होजूगा कोई भी बंदा जे कल्ला रौला पाऊगा तो बोलन नाल कुछ को नहीं हुंदा ठीक है ना जे सारी जनता बोलूगी फिर कुछ होऊगा नहीं तो कुछ नहीं बनदा जा ठीक है ना ਆਪਾਂ 1 ਤਰੀਕ ਨੂੰ ਮਨਾ ਰਹੇ ਆ ਮਜ਼ਦੂਰ ਦਿਵਸ 1 ਮਈ ਨੂੰ 5ਵੇਂ ਮਹੀਨੇ ਦੀ 1 ਤਰੀਕ ਹੈ ਮਜ਼ਦੂਰ ਦਿਵਸ ਉਸ ਮਜ਼ਦੂਰ ਦਿਵਸ ਦੇ ਵਿੱਚ ਰਤੀਏ ਆਪਾਂ ਇੱਕ ਬਹੁਤ ਵੱਡਾ ਪ੍ਰੋਗਰਾਮ ਕਰਨ ਲੱਗ ਰਹੇ ਆ ਉਹਦੇ ਵਿੱਚ ਸਾਰੇ ਪਿੰਡਾਂ ਦੇ ਵਿੱਚ ਅਸੀਂ ਜਾਈ ਜਾਂਦੇ ਲੇਬਰਾਂ ਇਕੱਠੀਆਂ ਕਰਾਂਗੇ ਉੱਥੇ ਇੱਕ ਝੰਡੇ ਥੱਲੇ ਇੱਕ ਮੰਚ ਇੱਕ ਝੰਡਾ ਉੱਥੇ ਇਕੱਠੇ ਕਰਕੇ ਆਪਾਂ ਰੌਲਾ ਪਾਵਾਂਗੇ ਸਰਕਾਰਾਂ ਦੇ ਕੰਨ ਜਿਹੜੇ ਤੱਕ ਆਪਣੀ ਆਵਾਜ਼ ਜਾਊਗੀ ਜਿਹੜੇ ਸੁੱਤੇ ਪਏ ਨੇ ਕੁੰਭ ਕਰਨੀ ਨੀਂਦ ਉਹਨਾਂ ਦੇ ਤੱਕ ਆਪਣੀ ਆਵਾਜ਼ ਪਹੁੰਚੂਗੀ ਪਹਿਲੀ ਗੱਲ ਮੈਂ ਤੁਹਾਨੂੰ ਦੱਸਦਾ ਵੀ ਨਾ ਤਾਂ ਮੈਂ ਕਾਮਰੇਡ ਹਾਂ ना मेरा किसी पार्टी नाल तालुक है ना तो मैं किसी पार्टी का हमायती हाँ ना ही मैं किसी पार्टी का मान लो विरोधी हाँ विरोधी भी मैं किसी पार्टी का नहीं
ਅਸੀਂ ਉਸ ਪਾਰਟੀ ਨਾਲ ਜਾਂ ਉਸ ਪਾਰਟੀ ਨਾਲ ਅਸੀਂ ਉਸ ਪਾਰਟੀ ਨੂੰ ਸਪੋਰਟ ਕਰ ਸਕਦੇ ਹਾਂ ਜਿਹੜੀ ਸਾਡੀ ਮਜ਼ਦੂਰਾਂ ਦੀ ਗੱਲ ਸੁਣੂਗੀ। ਚਾਹੇ ਕੋਈ ਮਰਜ਼ੀ ਪਾਰਟੀ ਹੋਵੇ, ਸਾਨੂੰ ਕਿਸੇ ਨਾਲ ਕੋਈ ਦੇਣਾ ਲੈਣਾ ਨਹੀਂ ਹੈਗਾ, ਠੀਕ ਹੈ ਨਾ। ਉੱਥੇ 1 ਤਰੀਕ ਨੂੰ ਆਪਾਂ ਪ੍ਰੋਗਰਾਮ ਕਰਕੇ ਉੱਥੇ ਮੰਗਾਂ ਰੱਖਾਂਗੇ ਵੀ ਘੱਟੋ ਘੱਟ ਸਾਨੂੰ 500 ਰੁਪਇਆ ਸਾਡੀ ਦਿਹਾੜੀ ਹੋਣੀ ਚਾਹੀਦੀ ਹੈ। 300 ਨਾਲ ਕੀ ਬਣਦਾ ਜੀ, ਮਹਿੰਗਾਈ ਦੇ ਟਾਈਮ 'ਚ ਸਿਲੰਡਰ 1100-1200 ਦਾ ਹੋ ਗਿਆ, ਪਰ ਸਾਡੀ ਜਿਹੜੀ ਦਿਹਾੜੀ ਉੱਥੇ ਖੜੀ ਹੈ। 500 ਰੁਪਇਆ ਸਾਨੂੰ ਦਿਹਾੜੀ ਹੋਣੀ ਚਾਹੀਦੀ ਹੈ, ਫਿਰ ਘੱਟੋ ਘੱਟ ਸਾਨੂੰ 100 ਦਿਨ ਤਾਂ ਇਹ ਪੂਰੇ ਦਿਓ। ਜੇ ਨਹੀਂ ਮੰਨ ਲਓ 200 ਦਿਨ ਕਰ ਸਕਦੀ ਸਰਕਾਰ, 100 ਦਿਨ ਤਾਂ ਸਾਡਾ ਪੂਰਾ ਲਵਾਵੇ, ਠੀਕ ਹੈ। ਫਿਰ ਹੁਣ ਆਪਾਂ ਕੰਮ ਕਰੀ ਜਾਂਦੇ ਹਾਂ, ਕੰਮ ਕਰਦੇ ਆਪਣੇ ਨਾਲ ਕੋਈ ਹਾਦਸਾ ਹੋ ਜੇ, ਮਾਲਕ ਨਾ ਕਰੇ ਕਿਸੇ ਨਾਲ ਇਹੋ ਜਿਹੀ ਘਟਨਾ ਹੋਰ ਦੁਰਘਟਨਾ ਵਾਪਰ ਜੇ, ਆਪਾਂ ਨੂੰ ਦਵਾਨੀ ਨਹੀਂ ਮਿਲਦੀ ਹੈਗੀ, ਠੀਕ ਹੈ ਨਾ। ਆਹ ਮਹਿਮਦਪੁਰ ਸੋਤਰ ਆਪਣੇ ਨੇੜੇ ਪਿੰਡ ਹੈਗਾ, ਕੋਈ ਦੂਰ ਨਹੀਂ ਹੈਗਾ। ਭੈਣਾਂ ਕੰਮ ਕਰਨ ਲੱਗ ਰਹੀਆਂ ਸੀ ਸੜਕ ਦੇ ਉੱਤੇ, ਦੁਪਹਿਰੇ ਬਹਿ ਕੇ ਰੋਟੀ ਖਾਣ ਲੱਗ ਗਈਆਂ ਸੜਕ ਤੇ, ਸਾਹ ਦੇ ਵਿੱਚ ਬੈਠੀਆਂ ਥੱਲੇ ਦਰਖਤ ਦੇ ਉੱਤੇ ਰੋਟੀ ਖਾਣ ਲੱਗ ਗਈਆਂ। ਮਗਰੋਂ ਇੱਕ ਟਰਾਲੇ ਵਾਲਾ ਆਇਆ, ਉੱਥੋਂ ਦੀ ਟਪਾ ਕੇ ਟੱਪ ਗਿਆ, ਇੱਕ ਤਾਂ ਭੈਣ ਉੱਥੇ ਡੈਥ ਹੋ ਗਈ, ਇੱਕ ਦੀ ਲੱਤ ਕੱਟ ਗਈ ਇੰਨੀ। ਅਸੀਂ ਗਏ ਜਾ ਕੇ ਦਫ਼ਤਰ ਦੇ ਵਿੱਚ, ਕਿਹਾ ਵੀ ਐਂ ਕਰਕੇ ਵੀ ਆਹ ਦੁਰਘਟਨਾ ਹੋ ਗਈ ਆ, ਮੰਨ ਲਓ ਵਾਪਰ ਗਈ। ਉਹ ਜਿਹੜੀ ਵਿਚਾਰੀ ਗੁਜਰੀ ਸੀ ਭੈਣ ਨਾ, ਉਹਦੀ ਇੱਕ ਐਡੀ ਕੁ ਪੋਤੀ ਸੀ ਇਕੱਲੀ, ਨਾ ਤਾਂ ਮੁੰਡਾ ਨਾ ਬਹੂ। ਅਸੀਂ ਆਖਿਆ ਵੀ ਇਹਦਾ ਕੋਈ ਬੱਚੀ ਦਾ ਕੋਈ ਬਣ ਜੂਗਾ ਹੀਲਾ, ਤੁਸੀਂ ਕੋਈ ਸਹਾਇਤਾ ਕਰੋ ਜੀ, ਸਰਕਾਰ ਤੋਂ ਦਵਾਓ। ਕਹਿੰਦੀ ਜੀ ਸਾਡੇ ਕੋਲ ਤਾਂ 25 ਨਹੀਂ ਹੈਗੀ। ਅਸੀਂ ਫਿਰ ਸਾਰੇ ਪਿੰਡਾਂ ਦੇ ਮੈਟ ਇਕੱਠੇ ਹੋ ਕੇ ਫਿਰ ਅਸੀਂ ਨੇ ਪ੍ਰੈਸ਼ਰ ਦਿੱਤਾ ਵੀ ਐਂ ਤਾਂ ਗੱਲ ਬਣਦੀ ਨਹੀਂ। ਕਹਿੰਦੇ ਜੀ ਅਸੀਂ ਤਾਂ ਵੱਧੋ ਵੱਧ ਤੁਹਾਨੂੰ 25,000 ਰੁਪਇਆ ਦੇ ਸਕਦੇ ਹਾਂ। 25,000 ਰੁਪਇਆ ਹੁਣ ਐਂ ਦੱਸੋ ਤੁਸੀਂ, ਦਾਗ ਨਹੀਂ ਲੱਗਦਾ 25,000 ਰੁਪਈਏ ਨਾਲ? ਲੱਗ ਜਾ, ਕਿਸੇ ਦੀ ਬੱਕਰੀ ਮਰ ਜਾਏ ਨਾ ਸੜਕ ਤੇ, ਉਹ ਵੀ ਅਗਲਾ 10-15,000 ਰੁਪਈਆਂ ਦੀ ਬਣਾ ਦਿੰਦਾ ਵੀ ਇੰਨੇ ਦੀ ਆ ਮੇਰੀ ਤਾਂ। ਤੇ ਇੱਥੇ ਸਾਡੀ ਜਿਹੜੀ ਵੈਲੋ ਲਾਰਕੀ ਆ ਉਹ 25,000 ਰੁਪਈਆ ਮਜ਼ਦੂਰਾਂ ਦੀ। ਕੰਮ ਸਰਕਾਰੀ ਗੌਰਮੈਂਟ ਦਾ ਕੰਮ ਕਰਨ ਲੱਗ ਰਹੇ ਹਾਂ, 25,000 ਰੁਪਈਆ ਸਾਡੀ ਵੈਲੋ ਹੈ। ਅਸੀਂ ਬੋਲਦੇ ਤਾਂ ਇਹ ਨਹੀਂ ਗੇ, ਚਾਹੇ 25,000 ਰੁਪਈਆ ਨਾ ਲਾਉਣਾ, ਆਪਣੇ ਕਿਹੜਾ ਬੋਲਣਾ। ਇਸੇ ਕਰਕੇ ਤੁਹਾਨੂੰ ਕਹਿੰਦੇ ਆ ਵੀ ਇਕੱਠੇ ਹੋ ਕੇ, ਸਾਰੇ ਇਕੱਠੇ ਹੋ ਕੇ ਜੇ ਰੌਲਾ ਪਾ ਲਓਗੇ ਤਾਂ ਮਨਰੇਗਾ ਇਹ ਬਚ ਜੂਗੀ, ਨਹੀਂ ਇਹ ਬੰਦ ਹੋ ਜੂਗੀ। ਆਪਣੇ ਕੋਲ ਹੋਰ ਧੰਦਾ ਹੈਗਾ ਜੀ ਪਿੰਡ?